अस्सलाम वालेकुम ख़्वातीन हज़रात, शुरू करते हैं आज का हस्बे हाल। मैं हूं जिसका मेज़बान जुनैद सलीम। इस शो के आगाज़ में ही इंतहाई सर्दी के आलम में आपको लिए चलते हैं सीधा गांव की पंचायत में। जी अस्सलाम वालेकुम। सलाम, क्या हाल है जैसा आपके? अल्लाह का शुक्र है जी, रब सोने ने मौजा लाइया जुनैद बचिया। हाँ वो तो लग रहा है जी, राती को धुंद च चौड़ी साहब नूं 5-6 चपेड़ा मार गया, पता ही नहीं लगा। धुंद में जी सर, अंधा धुंद मार गया जी सर, पता नहीं लगा। ओए होए, खैर पहली वारी धुंद जी होया नहीं, क्या हुआ, क्यों? खैर वो जी 2 फुट तो बंदा नजर नहीं आता, जे पता हुंदा ते पर्चा ना दर्ज करा देंदे। उन्हें भी किसी बेगुनाह नूं ना फसा देना। चोरी जी गल छड़ो, एक गल तो अंधा छड़ा। हां जी, जे तुसीं चाहुंदे हो कि पिंड च आराम सुकून होवे, अमन मान कायम होवे, ते हसद छड्ड दिओ। ए जुनैद जी, ए हसद वल लै बैठा जे साडे पिंड। नेमतुल्ला रब दा दित्ता सारा कुछ, असीं किहदे कोल हसद करना है? ए तुसीं ते सब तो बहुता करदे हो, तुहानूं ही ते इह वे कि घोर इत्थे फल फुल ना जाए। राणे कोलों करनी हसद, होर किहदे कोलों करनी चाचा? जुनैद साहब बेड़ा गर्क हो गया जे इस पिंड दा, सिर्फ हसद कर कर के। क्यों वेखो गल ए, जुनैद जी राणा साहब ने माशाला माशाला मेहनत करके तो मेडिकल दी एजुकेशन हासिल की थी। मेडिकल की एजुकेशन हासिल? हाँ जी, अपना क्लीनिक बनाया जी पिंड च राणा क्लीनिक दे नाम तो। माशाला चल भी बड़ा बेहतरीन गया। अतायत सीधी सीधी और क्या? नहीं, ऐसी कोई गल नहीं जुनैद साहब, रब की रहमत नाल साल हा साल दे बेहतरीन नुस्खे जेडे आजमूदा नुस्खे होंगे ने, वह वरते ने राणा साहब ने अपना सारे। मेरा मतलब है कि पिंड के बच्चे बेचारे बीमार होंगे हैं, जो भी बसा च लै लिया, मावं रुलन डी है, शहर दौड़न डी है, तो तुहानू तुहाडे पिंड दे विच अगर आके बाहर एक बंदे ने बाहर दी होई ना जी, ये तो हुण साडे वल विआह के साडा पिंड भी चलो अपना समझन लग पे। बड़ी मेहरबानी, मेरा अपना पिंड जी, अपना क्लीनिक उथे बनाया, बच्चिया जुनैद साहब सहूलत दी है। अल्लाह की रहमत नाल कन्न पेड़े निकलते हैं बच्चिया, कन्न पेड़े आप पुछो चौरी साहब मुंह ते बैठे जे अपने इन्होंने पोतरे कन्न पेड़े निकले हैं, तो छोटे चौरी साहब किवें बेचारे दौड़ते हैं गड्डी लैके शहर वालों। आ हुण अगर क्लीनिक इत्थे ही बन गया कन्न पेड़िया के इलाज का, तो तुहानू तो चाहिए साथ दिओ। फिर जुनैद साहब खसरा किसी बाल निकले, फोड़े फिंसिया, अपने मेडिकल इंस्ट्रूमेंट भी ले लें, अपनी 6 जोक माशाला ले ली अपनी। हाँ जी, और मेडिकल इंस्ट्रूमेंट ने चाचा जी? आहो जी, ये देखो ना जी, तुसी गंदे खून ना लिया, फोड़े फिंसिया निकलदिया बालों नू, ते फिर जोक ला के बच्चियां नू ते खून साफ करके बच्चिया नू सेहत याब करना, ये राणा क्लीनिक दा ही काम है। पता है जी, ये राणा क्लीनिक जालसाजी दे जुमरे च आउंदा है। ओ ना बकवास करिया कर पुत्र, तेरा भनूजा लगदा है, तेनू गल सुन, अहीं ते क्लीनिक खोल के फस गए हां। ओ की आंदे ने कि पेशेंट दे नाल बुरी जुबान ना बोलो कदी, डॉक्टर ओ ही चंगा है जिहड़ा मरीजां दी हर गल बर्दाश्त करे। फिर भी अल्लाह दी रहमत नाल प्यार मोहब्बत नाल काम कर रहे ने जुनैद साहब, और अद्धी रात नूं भी मरीज टली वजाए ते बेचारे उठ के फौरन निकल के खेस चो ते दौड़ देने बाहर वाले, रोटी खान लगे ने जुनैद साहब। पहला नवाला भी मुंह के पास लेके गए है, बार मरीज आया उसे ले नवाला रखे है, बार दौड़ लाती हाल, पता है इन्हें क्यों नवाला मुड़ के किन्ने खाना है? प्रोफेशनल कमिटमेंट। रोटी आया हुई रिजक का भी नुकसान, ते बाहर देखो तेरा अपना डॉक्टर साहब भी भूखे। भाग के गया हूं मैं। अच्छा, बड़ा बड़ा अजीम शोभा ये जुनैद साहब, अपना एक है कोई इंसानियत कि क्लीनिक दे अगे बह के जेडे पेशेंट आउंदे ने बारों आ सका पती जावे मेरा, ते मरीजां नू जेड़ा है वो बेरहमी दा शिकार करदा है। कन्न पेड़े वाला बच्चा आया, मरीज कन्न पेड़े निकले हण, माई बेचारी आई है घबराई बड़ी सख्त के किथे ने राणा साहब
ਸਾਡੇ ਮਸਾਇਆ ਦੇ ਬੱਚੇ ਨੂੰ ਨਿਕਲੇ ਹਨ ਕੰਨ ਪੇੜੇ ਤੇ ਉਹ ਠੀਕ ਹੋ ਗਿਆ ਇਹਨਾਂ ਕੋਲੋਂ ਤੇ ਬਾਹਰੋਂ ਨਾਮ ਮੁਰਾਦ ਉਹਨੂੰ ਮਾਈ ਨੂੰ ਕਹਿਣ ਡਿਆ ਕਿ ਕਾਹਦੇ ਲਈ ਰਾਣਾ ਸਾਹਿਬ ਕੋਲ ਪੈਸੇ ਦੇ ਕੇ ਮਿੱਟੀ ਮਲਵਾਉਣੀ ਹੋ ਉਸੇ ਛੱਪੜ ਦੀ ਮਿੱਟੀ ਉਹ ਸਾਹਮਣੇ ਛੱਪੜੇ ਜਾ ਕੇ ਉਹਦੇ ਚ ਮਿੱਟੀ ਕੱਢ ਦੇ ਮਾਲਣਾ ਕੰਨ ਪੇੜੇ ਦੇ ਆਪੇ ਬੱਚਾ ਠੀਕ ਹੋ ਜਾਂਦਾ ਤੇ ਕਿਹੜਾ ਗਲਤ ਕਹਿਣਾ ਵਾ ਮੈਂ ਤਾਇਆ ਇਹਨੇ ਵੀ ਤੇ ਛੱਪੜ ਤੋਂ ਮਿੱਟੀ ਚੁੱਕ ਕੇ ਆਪਣੇ ਕਲੀਨਿਕ ਚ ਰੱਖੀ ਹੈ ਓਏ ਆਹੋ ਮਗਰ ਮਰੀਜ਼ ਨੂੰ ਜਾ ਕੇ ਅੰਦਰ ਇਹਨਾਂ ਕੋਲੋਂ ਮਲਵਾਉਂਦੇ ਡਾਕਟਰ ਸਾਹਿਬ ਆ ਵਿਚਾਰੇ ਨੰਗੇ ਪਿੰਡੇ ਕੱਛਾ ਪਾ ਕੇ ਕਿੰਨੀ ਦੇਰ ਛੱਪੜ ਚ ਵੜੇ ਨੇ ਜਿਹੜਾ ਆਪੇ ਮਿੱਟੀ ਮਲਣੀ ਤੇ ਡਾਕਟਰ ਕਾਹਦੇ ਵਾਸਤੇ ਅੱਲਾ ਨੇ ਪੈਦਾ ਕੀਤੀ ਡੋਲ ਭਰ ਕੇ ਮਿੱਟੀ ਦਾ ਲੈ ਗਏ ਨੇ ਚੀਕਣੀ ਕਾਲੀ ਮਿੱਟੀ ਜਨੈਲ ਸਾਹਿਬ ਉਹ ਲਿਆ ਕੇ ਡਾਕਟਰ ਸਾਹਿਬ ਨੇ ਤਮਾਸ਼ਾ ਬਣ ਕੇ ਪੂਰੇ ਪਿੰਡ ਦੇ ਵਿੱਚ ਖੁਦ ਛੱਪੜ ਚੋਂ ਮਿੱਟੀ ਕੱਢ ਕੇ ਅੰਦਰ ਰੱਖੀ ਆਪਣੇ ਕਲੀਨਿਕ ਚ ਤੇ ਮਾਈਂਡ ਤੁਸੀਂ ਕਾਹਦੇ ਲਈ ਛੱਪੜ ਵਾਲ ਭੇਜਣ ਡਏ ਹੋ ਜਿਹੜੀ ਡਾਕਟਰ ਦੀ ਮਿਹਨਤ ਹੈ ਉਹਦੇ ਨਾਲ ਜ਼ਾਇਆ ਕਰੋ ਬਿਲਕੁਲ ਜਿਹੜੇ ਛੱਪੜ ਦੇ ਚੋਂ ਡਾਕਟਰ ਸਾਹਿਬ ਨੇ ਮਿੱਟੀ ਕੱਢ ਕੇ ਰੱਖੀ ਹੈ ਉਸੇ ਛੱਪੜ ਦੇ ਚੋਂ ਮਾਈ ਆਪ ਬੱਚੇ ਨੂੰ ਮਿੱਟੀ ਮਲ ਲੇਗੀ ਤੇ ਉਹਦੇ ਪੈਸੇ ਤੇ ਬਚਣਗੇ ਉਹ ਭਾਈ ਭਾਈ ਜਿੰਨੀ ਮਰਜ਼ੀ ਮਿੱਟੀ ਮਲ ਲੇ ਡਾਕਟਰ ਦੇ ਹੱਥ ਸ਼ਿਫਾ ਹੈ ਡਾਕਟਰ ਦੇ یہ وجہ تھی ان کے ہاتھ میں جو شفا تھی سائنس نے 200 سال بعد دسنے ڈاکٹر صاحب ہوں دسن ڈے سائنس نے کی دسنا باو جی 2 سال کرونا رہا کتنے گئی سائنس کتنے گئی جنید جی کنڈی بچے دی کنڈی جیڑی جی ایدے واسطے بچے میرا مطلب تھوڑی تکلیف چ ہوندے نے ماں پیو بیچارے بھجدے پھردے نے در بدار ਇਹੋ ਜਿਹਾ ਬੱਚਾ ਗੋਦੀ ਚ ਲਟਾ ਕੇ ਤੇ ਕੰਢੀ ਮਲਦੇ ਨੇ ਡਾਕਟਰ ਸਾਹਿਬ ਯਕੀਨ ਮੰਨੋ ਕਈ ਬੱਚੇ ਸੌ ਗਏ ਨੇ ਗੋਦੀ ਜੀ ਸੌ ਗਏ ਨੇ ਕਲੀਨਿਕ ਬੰਦ ਕਰਨਾ ਪੈ ਗਿਆ ਅਗਲੇ ਦਿਨ ਕਿਹਾ ਲੈ ਜਾਓ ਬੱਚਾ ਆਪਣਾ ਸੁੱਤਾ ਅਗਲੇ ਮਰੀਜ਼ ਘਰ ਭੇਜਣੇ ਪੈ ਗਏ ਨੇ ਬਈ ਹੁਣ ਮਰੀਜ਼ ਗੋਦੀ ਚ ਸੌ ਗਏ ਆ ਮਰੀਜ਼ ਨੇ ਗੋਦੀ ਚ ਗੋਦੀ ਗਿੱਲੀ ਕਰ ਛੱਡੀ ਡਾਕਟਰ ਸਾਹਿਬ ਨੇ ਮਰੀਜ਼ ਪਰਾਂ ਨਹੀਂ ਕੀਤਾ ਲੱਗਿਆ ਕੋਈ ਗੱਲ ਨੀ ਫਿਰ ਕੀ ਹੈ ਉੱਠ ਕੇ ਮੈਂ ਤਾਰੀ ਲਾ ਲਾਂਗਾ ਮੈਂ ਮਰੀਜ਼ ਨੂੰ ਸਕੂਨ ਚ ਲਿਆਂਦਾ ਬਸ ਬਾਬੂ ਜਨੇਦ ਉਹ ਨੀਲੀ ਦਵਾਈ ਨਹੀਂ ਹੁੰਦੀ ਜਿਹੜੀ ਬੱਚਿਆਂ ਦੇ ਮੂੰਹ ਦੇ ਵਿੱਚ ਲਾਈਦੀ ਹੈ ਰਾਣਾ ਆਪਣੇ ਮੂੰਹ 'ਚ ਲਾ ਕੇ ਤੇ 2-3 ਮਰੀਜ਼ ਡਰਾ ਵੀ ਬੈਠਾ ਉਹ ਜਾਣਦੇ ਚੌਰੀ ਤੇਰੀ ਖੈਰ ਹੋਵੇ ਸ਼ੁਕਰ ਕਰ ਅੱਲਾ ਦਾ ਹੀ ਇੱਜ਼ਤ ਕਰਨੇ ਆ ਤੇਰੀ ਵਰਨਾ ਤੇਰੇ ਵਰਗਾ ਪਰਿੰਦਾ ਪੂਛਲ ਫੈਲਾ ਕੇ ਤੇ ਐਡਾ ਸੋਹਣਾ ਡਾਂਸ ਕਰਦਾ ਨੀਲੀ ਦਵਾਈ ਦੀ ਗੱਲ ਕਰਦਾ ਸੋਸ਼ਲ ਮੀਡੀਆ ਤੇ ਫੈਲ ਜਾਂਦੀ ਹੈ ਵੀਡੀਓ ਕੋ 4 ਪੈਸੇ ਅਗਰ ਕਮਾਣ ਡੇ ਆ ਮੁੰਡਾ ਸਾਡਾ ਤੇ ਤੁਸੀਂ ਤੇ ਸਾੜੀ ਗਏ ਹੋ ਬਿਲਕੁਲ ਸੜਕੇ ਕੋਲਾ ਵੇ ਉਹ ਕਿਹੜੇ ਪੈਸੇ ਭਾਈਆ ਪੈਸੇ ਤੇ ਬਾਊ ਜੀ ਲੈਂਦੇ ਹੀ ਨਹੀਂ ਆਟਾ ਕਣਕ ਕਪਾਹ ਇਹ ਆਟਾ ਕਣਕ ਕਪਾਹ ਕੇ ਮੁਫਤ ਆਉਂਦੀ ਏ ਪੈਸੇ ਦੀ ਆਉਂਦੀ ਏ ਜੁਨੈਦ ਸਾਹਿਬ ਪਿੰਡਾਂ ਥਾਵਾਂ ਚ ਮਰੀਜ਼ ਜਿਹੜੇ ਨੇ ਉਹ ਆਪਣਾ ਪੈਸੇ ਦੀ ਥਾਂ ਤੇ ਚੀਜ਼ਾਂ ਦੇ ਜਾਂਦੇ ਨੇ ਹਰ ਤਰ੍ਹਾਂ ਦਾ ਇਲਾਜ ਹੁੰਦਾ ਜੀ ਹਰ ਤਰ੍ਹਾਂ ਦਾ ਮੇਰਾ ਮਤਲਬ ਹੈ ਕਿ ਰਾਣਾ ਸਾਹਿਬ ਕੋਲ ਇਹ ਚੀਜ਼ਾਂ ਕਿਹੜੀਆਂ ਲੁਕੀ ਜਾਣੇ ਬੂਹੇ ਅੱਗੇ ਜਾ ਕੇ ਜ਼ਰੂਰ ਗਾ ਗੂ ਕੇ ਆਵਾਜ਼ ਲਾ ਕੇ ਆਟਾ ਲੈਣਾ ਇਹ ਚੰਦ ਸਾਲ ਪਹਿਲੇ ਇਹੀ ਆਪਕੇ ਰਾਣਾ ਸਾਹਿਬ ਸ਼ੇਵ ਕਰਕੇ ਗੰਦਮ ਵਗੈਰਾ ਇਕੱਠੀ ਕਰ ਲੈਂਦੇ ਸੀ ਹਾਂਜੀ ਅਬ ਇਲਾਜ ਕਰਕੇ ਕਰ ਲੈਂਦੇ ਮੇਰਾ ਮਤਲਬ ਇਹਦੇ ਚ ਮੇਣਾ ਨਹੀਂ ਦੁਸ਼ਮਣੀ ਤੇ ਕੀੜੇ ਨਾਲ ਲੀਏ ਨੇ ਜੀ ਉਹ ਭਾਵੇਂ ਫਸਲ ਦਾ ਹੋਵੇ ਤੇ ਭਾਵੇਂ ਪੇਟ ਦਾ ਹੋਵੇ ਉਹ ਵੀ ਕੀੜਾ ਹੀ ਹੈ ਹਾਂ ਉਹ ਵੀ ਕੀੜਾ ਹੀ ਹੈ ਦੋਵੇਂ ਕੀੜੇ ਨੇ ਤੇ ਰੱਬ ਦੀ ਰਹਿਮਤ ਨਾਲ ਕੀੜੇ ਦੀ ਦੁਸ਼ਮਣੀ ਜੈਸੀ ਰਾਣਾ ਸਾਹਿਬ ਨਾਲ ਲੈ ਪਾਪੂਲਰ ਹੁੰਦੇ ਪਿੰਡਾਂ ਚ ਡਾਕਟਰ ਦਾ ਆਪਣਾ ਕਸਬ ਵੀ ਹੁੰਦਾ ਹੈ ਬਿਲਕੁਲ ਮੈਂ ਕੋਈ ਖਾਲੀ ਸਿਰ ਪੀੜ ਜਾਂ ਢਿੱਡ ਪੀੜ ਦਾ ਇਲਾਜ ਨਹੀਂ ਕਰਦਾ ਬਾਊ ਜੀ ਹਰ ਤਰ੍ਹਾਂ ਦਾ ਇਲਾਜ ਹੁੰਦਾ ਮੇਰੇ ਕਲੀਨਿਕ ਤੇ ਕਿਸੇ ਬੱਚੇ ਨੂੰ ਸਾਇਆ ਹੋਵੇ ਕੋਈ ਬੱਚਾ ਗਾਲਾਂ ਕੱਢਦਾ ਹੋਵੇ ਕਿਸੇ ਨੂੰ ਚੋਰੀ ਚਕਾਰੀ ਦੀ ਆਦਤ ਹੋਵੇ ਮੈਂ ਹਰ ਇਲਾਜ ਕਰਨਾ ਆ ਕੇ ਵੇਖੋ ਜ਼ਰਾ ਇਹਨਾਂ ਦੇ ਕਲੀਨਿਕ ਦਾ ਜ਼ਰਾ ਮੁਆਇਨਾ ਕਰੋ ਨਾ ਇਹਨਾਂ ਕੋਲ ਸਟੇਚਰ ਹੈ ਨਾ ਡਾਕਟਰ ਸਾਹਿਬ ਦੇ ਕੋਲ ਅੱਗੇ ਟੇਬਲ ਹੈ ਚੌਂਕੀ ਦੇ ਉੱਤੇ ਬੈਠਾ ਹੁੰਦਾ ਜੀ ਅੱਛਾ ਇੱਕ ਨੁੱਕਰ ਵਿੱਚ ਸਾਈਕਲ ਖੜਾ ਕੀਤਾ ਅਜੇ ਉੱਥੇ ਹੀ ਖਾਦ ਦੀਆਂ ਬੋਰੀਆਂ ਪਈਆਂ ਨੇ ਪਾਥੀਆਂ ਇੱਕ ਨੁੱਕਰ ਵਿੱਚ ਪਈਆਂ ਨੇ ਕਿਹੜਾ ਡਾਕਟਰ ਹੈ ਜਿਹੜਾ ਗੈਸ ਵਾਲੇ ਸਿਲੰਡਰ ਵੀ ਭਰਦਾ ਹੈ ਇਹਨੇ ਦੁਕਾਨ ਤੇ ਰੱਖੇ ਹੈ ਜੁਨੈਦ ਸਾਹਿਬ ਪੂਰੇ ਪਿੰਡ 'ਚ ਏਡਾ ਖਿਦਮਤਗਾਰ ਮੁੰਡਾ ਜੇ ਕਿਸੇ ਹੋਰ ਦਾ ਹੈ ਤੇ ਦੱਸੋ ਆ ਪੁੱਛੋ ਇਹਨਾਂ ਕੋਲੋਂ ਸਾਰਿਆਂ ਕੋਲੋਂ ਜੇ ਕੋਈ ਪੈਂਚਰ ਵੀ ਲਵਾਉਣ ਆਇਆ ਤੇ ਡਾਕਟਰ ਸਾਹਿਬ ਨੇ ਕਦੀ ਨਾ ਕੀਤੀ ਨਾ ਨਹੀਂ
ਅੱਜ ਪੁੱਛੋ ਚੌਰੀ ਸਾਹਿਬ ਕੋਲ ਜਿਹੜੇ ਅੱਜ ਗੱਲਾਂ ਕਰਦੇ ਨੇ ਕੁਝ ਦਿਨ ਪਹਿਲੇ ਚੁਧਰਾਣੀ ਆਈ ਹੈ 2 ਕਿਲੋ ਮੱਛੀ ਲੈ ਕੇ ਡਾਕਟਰ ਸਾਹਿਬ ਦੇ ਚਾਨੇ ਲਾ ਦਿਓ ਡਾਕਟਰ ਸਾਹਿਬ ਨੇ ਫੌਰੀ ਤੌਰ ਤੇ ਮੱਛੀ ਫੜ ਕੇ ਸਟੇਸ਼ਨ ਤੇ ਲੰਮੀ ਪਾਈ ਹੈ ਮੈਡੀਕਲ ਬਾਕਸ ਵਿੱਚੋਂ ਤਾਰਾਂ ਵਾਲਾ ਬੁਰਜ ਕੱਢਿਆ ਲੂਣ ਨਹੀਂ ਲਾਇਆ ਚਾਚਾ ਲੂਣ ਲਾ ਕੇ ਉਸੇ ਵੇਲੇ ਸ਼ੁਰੂ ਹੋ ਗਏ ਫੌਰਨ 2 ਕਿਲੋ ਮੱਛੀ ਤੇ ਚਾਨੇ ਇੰਜ ਚਲਾ ਕੇ ਦਿਓ ਮਾਰ ਇੰਨੀ ਦੇਰ ਚ ਤੇ ਪੈਂਡਕਸ ਦਾ ਆਪਰੇਸ਼ਨ ਨਹੀਂ ਜੇ ਹੁੰਦਾ ਜਿੰਨੀ ਤੇ ਡਾਕਟਰ ਸਾਹਿਬ ਨੇ ਚਾਨੇ ਲਾਏ ਨੇ ਮਰੀਜ਼ ਦੇ ਮਰੀਜ਼ ਕੇ ਜਾਂ ਮੱਛੀ ਕੇ ਉਹ ਜੁਨੈਦ ਸਾਹਿਬ ਜਦੋਂ ਕਲੀਨਿਕ ਤੇ ਆਈ ਹੈ ਮੱਛੀ ਤੇ ਹਾਂ ਤੇ ਉਹਨੂੰ ਮਰੀਜ਼ ਹੀ ਕਹਿੰਦੇ ਬਹੁ ਜੁਨੈਦ ਰਾਣਾ ਸਾਹਿਬ ਦਾ ਬਾਹਦ ਕਲੀਨਿਕ ਹੈ ਜਿਹਦੀ ਕੰਧ ਤੇ ਵੱਡਾ ਲਿਖਿਆ ਸਦਕਾਤ ਜ਼ਕਾਤ ਫਤਰਾਨਾ ਵੀ ਵਸੂਲ ਕੀਆ ਜਾਤਾ ਹੈ ਜਾਣਦੇ ਹੋ ਚੌਰੀ ਸਾਹਿਬ ਜਾਣਦੇ ਹੋ ਰੱਬ ਦਾ ਵਾਸਤਾ ਜੇ ਨਾ ਇੰਦੀਆਂ ਗੱਲਾਂ ਕਰਿਆ ਕਰੋ ਅਸੀਂ ਤੁਹਾਡੇ ਬਜ਼ੁਰਗਾਂ ਦੀ ਵਜ੍ਹਾ ਤੁਹਾਡੀ ਇੱਜ਼ਤ ਕਰਨੇ ਆ ਵਰਨਾ ਤੁਹਾਡੇ ਵਰਗਾ ਕੋਈ ਬੱਕਰਾ ਖਰੀਦ ਲਵੇ ਇਹਨਾਂ ਤੇ ਹਾਰਸ ਵਾਲੇ ਕਹਿੰਦੇ ਇਹਨੂੰ ਅਗਲੇ ਸਾਲ ਕਰਾਂਗੇ ਹਲੇ ਮਾੜਾ ਚੌਰੀ ਸਾਹਿਬ ਐਵੇਂ ਨਹੀਂ ਮਿਹਨਤ ਕਰੀ ਦੀ ਏ ਜਨੇ ਸਾਹਿਬ ਇੱਕ ਬੱਚੇ ਨੂੰ ਗਲੇ ਪਾਏ ਸੀ ਮੈਂ ਉਹਦਾ ਗਲ ਮਲਿਆ ਗਲ ਮੈਂ ਮਲਣ ਲੱਗਿਆ ਤਾਂ ਉਹਨੇ ਮੈਨੂੰ ਉਹ ਗਲਾਂ ਕੱਢੀਆਂ ਗੱਡੀਆਂ ਬੱਚੇ ਨੇ ਮੈਂ ਹੁਣ ਉਹਦਾ ਇਲਾਜ ਛੱਡ ਦੇਵਾਂ ਇਨਸਾਨੀਅਤ ਇਹਨੂੰ ਕਹਿੰਦੇ ਨੇ ਉਹ ਗਲਾਂ ਕੱਢਦਾ ਰਿਹਾ ਮੈਂ ਉਹਦਾ ਇਲਾਜ ਕਰਦਾ ਰਿਹਾ